ਨਿਸ਼ਾਨਾ ਚੈੱਕ ਕਰੋ। ਸ਼ਿਟ ਕੀ ਹੋ ਰਿਹਾ ਵੀਰੇ? ਇਹਨਾਂ ਦੀ ਵੀਰੇ ਇੰਨੀ ਛੁੱਟੀ ਹੋ ਗਈ, ਕੱਚੇ 'ਚ ਜਾਣਾ ਕੱਚੇ 'ਚ ਜਾ ਰਹੀਆਂ ਨੇ, ਪੱਕੇ 'ਚ ਪੂਲ ਦਾ ਵੀ ਹੈਲੋ ਹਾਈ ਕਰੋ, ਕਿਸੇ ਕਰੋ। ਇੱਕ AI ਸਕੈਨਡ ਮਸ਼ੀਨਾਂ ਲਿਆਵਾਂਗੇ ਵੀਰੇ, ਜਿਹੜੀ ਵੀਰੇ ਸਕੈਨ ਕਰਕੇ ਦੱਸ ਦਿਓ। ਆਸ਼ੀਰਵਾਦ ਬੱਚੇ, ਆਸ਼ੀਰਵਾਦ। ਨੀਂਦ ਚੜ ਰਹੀ ਹੈ ਸਾਨੂੰ ਤਾਂ। ਆ ਦੇਖੋ ਕਿਵੇਂ ਆਉਂਦੀ ਹੈ। ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਠ ਗਏ ਸੀਗੇ, ਆ ਗਏ ਸੀਗੇ ਜਿਮ ਲਾਉਣ, ਤਾਂ ਕਰਦੇ ਹਾਂ ਅੱਜ ਦਾ ਵਲੋਗ ਸ਼ੁਰੂ। ਚਲੋ ਚੱਲਦੇ ਆ ਪਹਿਲਾਂ ਰਨਿੰਗ ਕਰਨ। ਚਲੋ ਵੀਰੇ ਚੱਲੀਏ। ਚਲੋ ਜੀ ਚਲੋ। ਚਲੋ ਜੀ ਚੱਲਦੇ ਹਾਂ ਰਨਿੰਗ ਕਰ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਵਾਲਾ ਬਟਨ ਦੱਬੋ, ਠੀਕ ਹੈ। ਤੇ ਆਪਣਾ ਜਿਮ ਲੱਗ ਗਿਆ। ਸਵੇਰ ਦੇ ਹਲੇ 5:30 ਵਜੇ ਨੇ ਤੇ ਆਪਾਂ ਰਨਿੰਗ ਕਰਨ ਆ ਗਏ। ਉਹੀ ਹੈ, ਜੇ ਆਪਾਂ ਸਾਜਰੇ ਉੱਠਦੇ ਹਾਂ ਨਾ ਤਾਂ ਦਿਨ ਬਹੁਤ ਜ਼ਿਆਦਾ ਖੁੱਲ੍ਹ ਜਾਂਦਾ। ਹੁਣ ਦੇਖੋ ਅਸੀਂ ਮਤਲਬ ਵੀ ਰਨਿੰਗ ਕਰਕੇ, ਵੀਡੀਓਜ਼ ਬਣਾ ਕੇ, ਸਾਰਾ ਕੁਛ ਕਰਕੇ ਘਰੇ ਵੀ ਚੱਲ ਜਾਂਗੇ ਨਾ ਤਾਂ ਵੀ 7 ਵਜੇ ਹੋਣਗੇ। ਸਵੇਰੇ ਜਲਦੀ ਉੱਠਿਆ ਕਰੋ ਯਾਰ। ਅੱਜ ਫਿਰ ਵੀਰੇ ਮੌਸਮ ਚੈੱਕ ਕਰੋ ਸਵੇਰੇ ਦਾ, ਹਨਾ। ਬਸ ਦੇਖ ਵੀਰੇ ਆਪਾਂ ਸਵੇਰੇ ਕਿੰਨਾ ਘੈਂਟ ਮੌਸਮ ਦੇਖ ਰਹੇ ਹਾਂ। ਬਾਕੀ ਤਾਂ ਧੁੱਪ ਚੜੀ ਦੇਖਣਗੇ ਸਾਰੇ। ਹਾਂ ਹੋਣ ਲੱਗ ਗਿਆ ਨਾ ਵੀਰੇ ਸਟੈਪ ਵਾਲੀ ਵੀ। ਕੋਈ ਨਾ ਬਾਅਦ 'ਚ ਦਿਖਾਉਂਦੇ ਆ ਵੀਰੇ ਸਟੈਪ ਸਟੂਪ ਵਾਲੀ ਸਾਰੀ। ਪਹਿਲਾਂ ਰਨਿੰਗ ਕਰੇਗੀ। ਕਿੰਨੀ ਕਰਾਂਗੇ ਵੀਰੇ ਅੱਜ? 5 ਕਿਲੋਮੀਟਰ। 5 ਕਿਲੋਮੀਟਰ ਅੱਜ ਤਾਂ ਹੌਲੀ ਕਰਾਂਗੇ ਵੀਰੇ, ਅੱਜ ਨਹੀਂ ਭੱਜਦੇ ਹੈਗੇ ਜ਼ਿਆਦਾ ਤੇਜ਼। ਆ ਦੇਖੋ ਵੀਰੇ ਬੈਠੀ ਨੇ ਮੈਸਾਂ ਨਜ਼ਾਰਿਆਂ ਦਾ। ਇਹ ਵੀਰੇ ਇੱਥੇ ਕਦੋਂ ਲੈ ਆਏ ਮੈਸਾਂ ਆਪਾਂ? ਆਪਣੀਆਂ ਨਹੀਂ ਹੈਗੀਆਂ, ਇਹ ਜਿਹੜੇ ਚਰਾਉਂਦੇ ਫਿਰਦੇ ਨੇ ਉਹਨਾਂ ਦੀਆਂ ਨੇ। ਨਹੀਂ ਸ਼ਮਸ਼ਾਨ 'ਚ ਬੈਠੇ ਨੇ ਆਰਾਮ ਨਾਲ। ਹੋਰ ਵੀਰੇ ਐਂ ਨੀ ਵੀਰੇ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਕੋਈ ਟੈਨਸ਼ਨ ਨਹੀਂ ਹੈਗੀ ਇਹਨਾਂ ਨੂੰ। ਐਂ ਹੋਣਾ ਚਾਹੀਦਾ ਵੀਰੇ। ਹੋਰ ਆਪ ਜਾਲੀ ਲਾ ਕੇ ਬੈਠਾ ਆਰਾਮ ਨਾਲ, ਮੈਸਾਂ ਆਰਾਮ ਨਾਲ ਖੜੀਆਂ ਨੇ। ਹੋਰ ਆਪਣੀਆਂ ਵੀ ਕਦੇ ਐਂ ਖੁੱਲੀਆਂ ਘੁੰਮੇ ਫਿਰੇ ਕਰਦੀਆਂ। ਹਾਂਜੀ ਆਪਾਂ ਤਾਂ ਵੀਰੇ ਪਾਈਪ ਲਾ ਦਾਂਗੇ ਆਪਾਂ ਤਾਂ ਸਾਈਡਾਂ ਤੇ। ਹਾਂ ਬੜਾ ਜਿਹਾ ਇਹਨਾਂ ਦੀ ਵੀਰੇ ਵੈਸੇ ਹਿਲਦੀ ਵੀ ਨਹੀਂ, ਉਂ ਕਹਿੰਦੇ ਰਹਿੰਦੇ ਨੇ ਮੈਸਾਂ ਖੁੱਲੀਆਂ ਲੜਦੀਆਂ ਨੇ, ਕਰਦੀਆਂ ਨੇ। ਦੇਖੋ ਇਕੱਠੀਆਂ ਟਿਕਣ ਲੱਗ ਕਿੰਨੀ ਆਰਾਮ ਨਾਲ ਖੜੀਆਂ ਨੇ ਸਾਰੀਆਂ। ਉਹੀ ਮਰੀ ਜਾਂਦੇ ਨੇ ਵੀ ਲੜਦੀਆਂ ਨੇ, ਹੋਰ ਕਰਦੀਆਂ ਨੇ ਕੁਛ ਨਹੀਂ। ਹੋ ਗਿਆ ਵੀਰੇ, ਹੋ ਗਏ 5 ਕਿਲੋਮੀਟਰ। 5 ਕਿਲੋਮੀਟਰ ਕੰਪਲੀਟ ਹੋ ਗਿਆ। ਹੁਣ ਤਾਂ ਆਇਆ ਵੀ ਪਾਣੀ ਦੇ ਦਿਓ ਬਸ, ਬੋਲਿਆ ਵੀ ਨਹੀਂ ਜਾਂਦਾ ਹੈਗਾ। PCW ਪੀਵਾਂਗੇ, ਉਹ ਵੀ ਵਾਟਰਮੈਲਨ ਨਾਲ। ਗੁੱਡ, ਅਸੀਂ ਨਵਾਂ ਫਲੇਵਰ ਆਰਡਰ ਕੀਤਾ। ਵੈਸੇ ਧੁੱਪ ਨਹੀਂ ਨਿਕਲੀ ਜੇ, ਇਹ ਮਜ਼ਾ ਆ ਗਿਆ। ਠੰਡੀ ਠੰਡੀ ਹਵਾ ਚੱਲ ਰਹੀ ਹੈ ਸਵੇਰੇ। ਇਹ ਚੀਜ਼ ਵੀਰੇ ਤੁਸੀਂ ਕਿੰਨੇ ਦਿਨ ਹੋ ਗਏ ਵੀਰੇ ਕਹਿੰਦਾ ਨਾ ਮੈਂ ਲੈ ਆਓ ਮਸਾਂ ਲਿਆਇਓ। ਭੱਜ ਰਹੇ ਹੁਣ, ਤੂੰ ਕਹਿੰਦਾ ਵੀ ਬਸ ਹੋਰ ਨਹੀਂ ਭੱਜਦੇ ਹੈਗੇ। ਅੱਜ 5 ਬਹੁਤ। BCW ਦੇ ਨਾਮ ਤੇ ਸਭ ਤੋਂ ਅੱਗੇ। ਟੇਸਟੀ ਹੈ ਬਹੁਤ ਜ਼ਿਆਦਾ। 1 ਰੁਪਿਆ 2 ਰੁਪਏ 3 ਰੁਪਏ ਕਿੰਨੇ ਰੁਪਏ ਹੋਏ ਨੇ ਇੱਥੇ? 5 ਰੁਪਏ ਨੇ ਹਨਾ। ਇਹ ਵੀ ਨਾ ਪਿੰਡ ਵਾਲੇ ਲੇਡੀਜ਼ ਨੇ FD ਹੁੰਦੀ ਆ, ਜਿਹੜੇ ਗੁਹਾਰੇ ਜਿਹੇ ਬਣਾਉਂਦੀਆਂ ਨੇ, ਹੋਰ ਬਣਾਉਂਦੀਆਂ ਨੇ। ਕੋਹਾ ਇਕੱਠਾ ਕਰੀ ਜਾਣਗੀਆਂ, ਪਾਥੀਆਂ ਬਣਾਈ ਜਾਣਗੀਆਂ, ਗੁਹਾਰੇ ਬਣਾਈ ਜਾਣਗੀਆਂ, ਫਿਰ 5-10 ਹਜ਼ਾਰ ਦਾ ਗੁਹਾਰਾ ਵੇਚ ਦੇਣਗੀਆਂ। ਆ ਦੇਖੋ ਇਹ FD ਹੈ ਵੀਰੇ। ਇਹ ਵੀ ਵਧੀਆ ਇਨਕਮ ਦਾ ਸੋਰਸ ਆ ਪਿੰਡ ਵਾਲੀ ਲੇਡੀਜ਼ ਵਾਸਤੇ, ਵੀ ਵਧੀਆ ਕੰਮ ਕਰਨ ਲੱਗੇ ਰਹਿੰਦੇ ਨੇ। ਹਾਂਜੀ ਵੀਰੇ, ਨਾਲੇ ਆਪਣਾ ਮਤਲਬ ਵੀ ਪੈਸੇ ਬਣਦੇ ਨੇ ਵੀਰੇ। ਹੁਣ ਇੱਕ ਨਾ ਵੀ ਇਹ 7-8 ਹਜ਼ਾਰ ਦਾ ਜਾਂਦਾ। ਹਾਂ ਆਰਾਮ ਨਾਲ। ਫਿਰ ਲੋਕ ਕਹਿੰਦੇ ਨੇ ਵੀ ਦੁੱਧ ਵਾਲੇ ਕੰਮ 'ਚ ਪੈਸਾ ਨਹੀਂ ਹੈਗਾ। ਯਾਰ ਲੋਕ ਤਾਂ ਗੋਹੇ ਤੋਂ ਵੀ ਕਮਾਈ ਜਾ ਰਹੇ ਨੇ। ਹਰ ਇੱਕ ਤਰੀਕੇ ਤੋਂ ਪੈਸਾ ਨਿਕਲਦਾ ਵੀਰੇ। ਜੇ ਕੱਖ ਜ਼ਿਆਦਾ ਲੱਗ ਗਿਆ ਉਹਨੂੰ ਵੇਚ ਕੇ ਪੈਸਾ। ਸਹੀ ਗੱਲ ਆ। ਝੋਟਾ ਚੰਗਾ ਆ ਗਿਆ, ਬਰੀਡ ਦੇ ਪੈਸੇ। ਝੋਟੀਆਂ ਆ ਗਈਆਂ, ਝੋਟੀਆਂ ਵੇਚ ਕੇ ਪੈਸੇ ਆ ਜਾਂਦੇ। ਹੋਰ ਬਹੁਤ ਪੈਸਾ ਹੈ ਡੇਅਰੀ ਫਾਰਮਿੰਗ। ਜੇ ਵੀਰੇ ਕੋਈ ਜ਼ਿਆਦਾ ਲੰਬੀ ਉੱਚੀ ਝੋਟੀ ਜਿਹੀ ਹੋ ਗਈ, ਉਹ 5-10 ਲੱਖ ਦੀ ਜਦ ਪਹਿਲਾਂ ਹੀ ਵਿਕ ਜਾਂਦੀ ਆ, ਬਰੀਡ ਦੀ ਵਿਕ ਜਾਂਦੀ ਆ। ਅੱਜ ਨੇਪੀਰ ਗਰਾਸ ਕੋਲ ਗੇੜਾ ਮਾਰ ਕੇ ਆਉਂਦੇ ਆ, ਦੇਖਦੇ ਆ। ਹੁਣ ਹੋ ਗਿਆ ਹੋਣਾ, ਹੁਣ ਨੂੰ ਤਾਂ ਨੇਪੀਰ ਗਰਾਸ ਏਡਾ ਤਾਂ ਹੋ ਗਿਆ ਹੋਣਾ ਜ਼ਰੂਰ। ਜੇ ਨਹੀਂ ਹੋਇਆ ਹੋਣਾ ਫਿਰ ਆਪਾਂ ਖੁਦ ਪਾੜ ਕੇ ਦੇਖਾਂਗੇ ਥੱਲੇ ਕਿਉਂ ਨਹੀਂ ਹੋਇਆ। ਨਹੀਂ ਹੋਣ ਲੱਗ ਗਿਆ ਵੀਰੇ, ਇਹ ਲਿਕੜਨ ਲੱਗ ਗਿਆ। ਦੇਖੋ ਯਾਰ ਚੈੱਕ ਕਰੋ, ਇਹੀ ਬਸ ਵੀਰੇ ਇਦਾਂ ਦੇ ਬੁੱਝੇ ਜਿਹੇ ਬਣ ਜਾਣਗੇ ਫਿਰ ਇਦਾਂ ਦੇ। ਤੇ ਇਹ ਤਾਂ ਬਹੁਤ ਘੈਂਟ ਹੁੰਦਾ। ਇਹਨੂੰ ਵੀਰੇ ਐਲੀਫੈਂਟ ਉਹ ਵੀ ਕਹਿੰਦੇ ਨੇ, ਐਲੀਫੈਂਟ ਗਰਾਸ। ਕਾਕਾ ਜੀ ਦਾ ਚੈਨਲ ਵੀ ਥੋੜੇ ਟਾਈਮ ਤੱਕ ਮੋਨਟਾਈਜ਼ ਹੋ ਜਾਊਗਾ, ਦੇਖ ਕੇ ਡਾਲਰਾਂ 'ਚ ਕਮਾਉਣ ਲੱਗ ਜਾਊਗਾ। ਘਰੇ ਬੈਠਾ, ਪਿੰਡ 'ਚ ਬੈਠਾ, 18 ਸਾਲ ਦੀ ਉਮਰ 'ਚ ਡਾਲਰਾਂ 'ਚ ਕਮਾਊਗਾ। ਉਹੀ ਹੈ ਨਾ ਯਾਰ, ਮਤਲਬ ਇੱਕ ਵਾਰ ਕੰਮ ਕਰ ਸਟਾਰਟ ਕਰ ਦੋ, ਤਰੱਕੀ ਤਾਪੀ ਹੋਈ ਜਾਂਦੀ ਆ। ਤੇ ਜਿਹੜੇ ਕੰਮ 'ਚ ਕੋਈ ਪੈਸੇ ਨਹੀਂ ਲੱਗਦੇ, ਹੁਣ ਇਹ ਫੋਨ ਚੱਕ ਕੇ ਵੀਡੀਓ ਬਣਾਉਣੀ ਆ, ਕਿੱਡਾ ਕੀ ਗੱਲ ਹੈ ਯਾਰ। ਬਣਾਉਣ ਲੱਗ ਜਾਓ, ਤੁਹਾਡਾ ਕੋਈ ਮਰਜ਼ੀ ਬਿਜ਼ਨਸ ਆ, ਕੋਈ ਮਰਜ਼ੀ ਕੰਮ ਕਾਰ ਆ, ਉਹਦੇ ਕੰਟੈਂਟ ਬਣਾਉਣਾ ਸਟਾਰਟ ਕਰ ਦੋ। ਤੁਸੀਂ ਦੇਖਿਓ ਸਾਲ 2 ਸਾਲ 5 ਸਾਲਾਂ ਬਾਅਦ ਉਹ ਕੰਟੈਂਟ ਕਿੱਥੇ ਪਹੁੰਚਿਆ ਹੋਊਗਾ। ਤੁਹਾਡੇ ਕੀ ਪਤਾ ਮੇਨ ਬਿਜ਼ਨਸ ਤੋਂ ਵੀ ਜ਼ਿਆਦਾ ਪੈਸੇ ਦੇਣ ਲੱਗ ਜਾਏ ਕੰਟੈਂਟ। ਵੀ ਇਹਨੂੰ
ਕੰਟੈਂਟ ਬਣਾਓ, ਇਹ 'ਚ ਪੈਸੇ ਕੱਢੋ, ਬਿਜ਼ਨਸ 'ਚ ਪਾਓ, ਬਸ ਥੋੜਾ ਅਲੱਗ ਬਣਾਓ ਵੀਰੇ ਸਾਰਿਆਂ ਤੋਂ, ਵੀ ਥੋੜਾ ਡਿਫਰੈਂਟ ਬਣਾਓ। ਹਾਂਜੀ ਜਿਹੜੀ ਚੀਜ਼ ਤੇ ਥੋੜੀ ਸਪੈਸ਼ਲਿਟੀ ਹੈ, ਤੁਹਾਨੂੰ ਜਿਹੜੀ ਚੀਜ਼ ਵਧੀਆ ਲੱਗਦੀ ਆ, ਸਪੋਜ਼ ਕਰੋ ਤੁਸੀਂ ਟਰਾਲੀਆਂ ਬਣਾਉਂਦੇ ਹੋ, ਟਰਾਲੀਆਂ ਦਾ ਕੰਟੈਂਟ ਬਣਾਓ, ਠੀਕ ਆ। ਕੋਈ ਤੁਹਾਡੀ ਦੁਕਾਨ ਆ ਉਹਦਾ ਬਣਾਓ, ਕੋਈ ਨੌਲੇਜ ਆ ਤੁਹਾਡੇ ਕੋਲ ਉਹਦਾ ਬਣਾਓ। ਬਸ ਜੋ ਤੁਸੀਂ ਕੋਈ ਨੌਲੇਜ ਪ੍ਰੋਵਾਈਡ ਕਰ ਸਕਦੇ ਹੋ ਕਿਸੇ ਬੰਦੇ ਦੀ ਜ਼ਿੰਦਗੀ 'ਚ, ਬਸ ਉਹ ਕੰਟੈਂਟ ਬਣਾਉਣਾ ਸਟਾਰਟ ਕਰ ਦਿਓ। ਹੁਣ ਵੀਰੇ ਮੇਰੇ ਚੈੱਕ ਕਰੋ ਜਾ ਕੇ ਵਿਊ 200 ਪਲੱਸ ਵੀ ਆਉਣ ਲੱਗ ਗਏ ਵੀਰੇ ਮੇਰੇ ਲੌਂਗ ਵੀਡੀਓਜ਼ ਤੇ। ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਓ, ਛੇਤੀ ਛੇਤੀ ਇਹਦੇ 500 ਸਬਸਕ੍ਰਾਈਬਰ ਪੂਰੇ ਕਰੀਏ, 3000 ਵਾਚਰ ਪੂਰੇ ਕਰੀਏ, ਉਸ ਤੋਂ ਬਾਅਦ ਮੋਨਟਾਈਜ਼ ਹੋ ਜਾਵੇ ਚੈਨਲ ਇਹਦਾ। ਤੇ ਵੀਰੇ ਉਹ ਵੀ ਦੱਸੋ ਕੀ ਕਹਿ ਰਹੇ ਸੀ, ਸਟੋਰੀ ਪਾਉਂਗਾ? ਮੈਂ ਕਿਵੇਂ ਸਟੋਰੀ ਪਾਉਂਗਾ, ਲੋਕ ਕੇ ਜੀ ਵੀ ਇਹਦੇ ਨਾ ਦੇਖਿਆ ਕਰੋ। ਉਹ ਪਾ ਦੋ ਵੀਰੇ, ਫਿਰ ਡਬਲ ਵੀ ਆਉਣਗੇ ਵੀ ਇਹੋ ਜਿਹਾ ਕੀ ਆ, ਇਹੋ ਜਿਹਾ ਕੀ ਆ ਵੀ ਜਿਹੜਾ ਨਹੀਂ ਦੇਖਣਾ ਚਾਹੀਦਾ। ਆ ਡਰਿਲਿੰਗ ਵਾਲੇ ਕਿੱਲੇ ਚ ਆ ਗਏ ਜਿੱਥੇ ਡਰਿਲ ਕਰੀ ਸੀਗੀ ਜੀਰੀ। ਆ ਚੈੱਕ ਕਰੀਏ ਇਹਦੇ ਵੀ ਹੋਈ ਆ ਕਿ ਨਹੀਂ, ਹਲੇ ਨਹੀਂ ਹੋਈ ਹੈਗੀ ਵੀਰੇ, ਹਲੇ ਤਾਂ ਮਤਲਬ ਇਨ ਪ੍ਰੋਗਰੈਸ ਹੈ ਇਹ। ਇੱਕ ਹੋਰ ਪਾਣੀ ਲੱਗੂਗਾ ਵੀਰੇ, ਜਿਵੇਂ ਉੱਧਰ ਲੱਗ ਗਿਆ ਪਾਣੀ, ਉਹ ਚੈੱਕ ਕਰੋ, ਉਵੇਂ ਪਾਣੀ ਲੱਗਣ ਤੋਂ ਬਾਅਦ ਫਿਰ ਲਿਕੜੂਗੀ ਇਹ। ਆ ਜੋ ਉੱਧਰਲੇ ਕਿੱਲੇ 'ਚ ਚੈੱਕ ਕਰਕੇ ਜੀ, ਜਿਹਦੇ ਵਿੱਚ ਦੂਜਾ ਪਾਣੀ ਲੱਗ ਗਿਆ। ਹੁਣ ਚੈੱਕ ਕਰੋ, ਇਹਨੂੰ ਦੂਜਾ ਪਾਣੀ ਲੱਗ ਗਿਆ ਤੇ ਇਹਨੂੰ ਲੱਗਿਆ ਹਲੇ ਪਹਿਲਾ ਪਾਣੀ। ਇਹ ਦੂਜੇ ਪਾਣੀ ਤੋਂ ਬਾਅਦ ਲਿਕੜਨੀ ਸ਼ੁਰੂ ਹੁੰਦੀ ਆ, ਹਨਾ ਵੀਰੇ? ਦੱਸੋ ਵੀਰੇ ਕੁਛ ਹੱਸ ਕੇ ਰਹੇ ਵੀਰੇ, ਇਹਦਾ ਤਰੀਕਾ ਦੱਸੋ। ਮੈਂ ਨਹੀਂ ਵੀਰੇ ਵੀਡੀਓਜ਼ ਬਣਾਉਣ ਮੈਂ ਤਾਂ ਜਾ ਰਿਹਾ। ਚਲੋ ਦੱਸ ਦੋ ਵੀਰੇ, ਦੱਸ ਦੋ। ਮੈਂ ਆਪਣੇ ਸ਼ਾਰਟਸ ਕੱਢ ਰਿਹਾ ਚੈਨਲ ਵਾਸਤੇ, ਜੋ ਮੈਂ ਬੋਲਦਾ ਕਾਕਾ ਹੀ ਚੱਕ ਰਿਪੀਟ ਕਰ ਦਿੰਦੇ ਲੌਂਗ ਵੀਡੀਓ ਥੋੜਾ ਖਿੱਚ ਕੇ ਵਧੀਆ ਕਰ ਕੀ ਹੁਣ ਵੀਰੇ ਨੇ ਆਹ ਦੱਸਿਆ ਸੀਗਾ, ਇਹ ਸੇਮ ਕਾਪੀ ਮਾਰੇ ਵੀਰੇ, ਬਸ ਥੋੜਾ ਜਿਹਾ ਖਿੱਚ ਕੇ। ਨਹੀਂ ਵੀਰੇ ਪਤਾ ਤਾਂ ਮੈਨੂੰ ਵੀ, ਤੁਹਾਨੂੰ ਟਾਈਮ ਤੇ ਯਾਦ ਆ ਜਾਂਦਾ ਵੀ ਇਹ ਦੱਸ ਦਈਏ, ਪਤਾ ਮੈਨੂੰ ਵੀ ਹੁੰਦਾ। ਹੁਣ ਇਹਦੇ ਵਿੱਚ ਦੇਖੋ ਵੀਰੇ ਪਾਣੀ ਲਾਤੇ ਆ, ਹੁਣ ਇਹ ਸੁੱਕ ਗਈ। ਵੈਸੇ ਵੀਰੇ ਦੇਖੋ ਪਤਲਾ ਪਤਲਾ ਪਾਣੀ ਲੱਗਿਆ ਜਮਾ। ਉਹ ਨਹੀਂ ਹੁੰਦਾ ਹੈਗਾ ਮੈਂ ਅੱਗੇ ਬੈਠਾ ਪਿੱਛੇ ਬੈਠਾ, ਦੋਨੋਂ ਦਾ ਪੇਪਰ ਜਮਾ ਸੇਮ। ਜੇ ਨਾ ਕਿਸੇ ਨੇ ਵੀਰੇ ਦੇ ਸ਼ਾਰਟਸ ਦੇਖ ਕੇ ਮੇਰੀ ਵੀਡੀਓ ਦੇਖ ਲਈ, ਪਰ ਪਤਾ ਨਹੀਂ ਲੱਗਣਾ ਹੈਗਾ। ਸ਼ਾਰਟਸ ਨਾ ਗਵਾਚ ਜਾਂਦੇ ਨੇ, ਕੋਈ ਇੱਧਰ ਆ ਕੋਈ ਉੱਧਰ ਪਿਆ। ਹਾਂਜੀ ਇਹ ਲੌਂਗ ਫਾਰਮੈਟ 'ਚ ਸਾਰਾ ਇਕੱਠਾ ਹੋ ਜਾਂਦਾ। ਤਾਂ ਠੀਕ ਆ, ਅੱਡ ਬਣਾਣੇ ਆਪਾਂ। ਮੈਂ ਨਹੀਂ ਵੀਰੇ, ਮੈਂ ਥੋੜਾ ਜਿਹਾ ਖਿੱਚ ਖੁੱਚ ਕੇ ਅਲੱਗ ਕਰਤਾ। ਜ਼ਿਆਦਾ ਵਧੀਆ ਬਣਾ ਰਿਹਾ ਮੇਰੇ ਨਾਲ। ਨਹੀਂ ਮੈਂ ਕਾਪੀ ਕਰ ਰਿਹਾ ਵੀਰੇ। ਦੇਖੋ ਆਹ ਲਿਕੜ ਗਈ ਵੀਰੇ, ਠੀਕ ਆ। ਤੇ ਫਿਰ ਇਹ ਉਦਾਂ ਹੋ ਜੂਗੀ ਛੋਟੀ ਛੋਟੀ ਜੀ, ਤੇ ਫਿਰ ਇਹਦਾ ਲਾਸਟ ਸਟੇਜ ਇਹ ਹੁੰਦਾ ਗੰਨੇ ਵਰਗੀ ਲੰਬੀ। ਹਾਂ ਬਸ ਫਿਰ ਇਹ ਰਿਪੀਟ ਹੁੰਦੀ ਰਹਿੰਦੀ ਆ। ਤੇ ਵੀਰੇ ਮੈਂ ਇਹੀ ਵੀ ਰਿਸਰਚ ਕਰੀ ਸੀਗੀ, ਇਹਨੂੰ ਵੀਰੇ ਗੰਨੇ ਵਾਂਗੂ ਵੀ ਖਾ ਸਕਦੇ ਆ ਆਪਾਂ। ਹੋਰ ਇਹਨੂੰ ਖਵਾਉਂਗੇ ਰਸ ਨਹੀਂ ਵੀਰੇ, ਮਿੱਠੀ ਹੁੰਦੀ ਆ ਇਹ। ਇਹ ਵੀਡੀਓ ਦੇ 1000 ਕਮੈਂਟ ਆਣੇ ਚਾਹੀਦੇ, ਅਗਲੀ ਵੀਡੀਓ 'ਚ ਗੰਨਾ ਖਾਊਗਾ ਨੇਪੀਅਰ ਵਾਲਾ। ਨਹੀਂ ਵੀਰੇ ਸੱਚੀ ਇਹਦੇ ਰਸ ਹੁੰਦਾ ਵਧੀਆ। ਹਾਂਜੀ ਤੇ ਇਹ ਘੈਂਟ ਹੁੰਦਾ ਵੀਰੇ, ਮੈਂ ਸਾਲੇ ਵੀ 1000 ਕਮੈਂਟ। ਇਹਦਾ ਗਲਤ ਗੱਲ ਕਹਿਤੀ ਵੀਰੇ ਮੈਂ। ਪੀਜ ਆ ਗਿਆ ਆਪਾਂ, ਉਹ ਦੇਖੋ ਆ ਚੈੱਕ ਕਰੋ। ਆਜੋ ਕੁਛ ਨਹੀਂ ਕਹਿੰਦੇ, ਟੈਨਸ਼ਨ ਫਰੀ ਰਹੋ। ਹਾਂਜੀ ਕੁਛ ਨਹੀਂ ਕਹਿੰਦੇ। ਇਹ ਵੀਰੇ आता ਮਾਰਨਗੇ ਆਪ ਨੂੰ। ਕੁਛ ਨਹੀਂ ਕਹਿੰਦੇ। ਹੋਰ ਵੀਰੇ ਹਾਂਜੀ ਹਾਲ ਤਾਂ ਚਾਕਲੇਟ ਖਾਣੀ ਹੈ ਜਾ ਕੇ। ਚਾਕਲੇਟ ਮਿਲੂਗੀ। ਉਹ ਚਾਕਲੇਟ ਕਰਕੇ ਹੀ ਭੱਜਦਾ ਵੀਰੇ ਮੈਂ ਤਾਂ, ਵੈਸੇ ਵੀ ਚਾਕਲੇਟ ਖਾਵਾਂਗੇ ਜਾ ਕੇ। ਪਤਾ ਮੈਨੂੰ ਤੇ ਆਪਾਂ ਨੂੰ ਭੱਜਣ 'ਚ ਮਜ਼ਾ ਆਉਂਦਾ, ਆਪਾਂ ਕਾੜੀ ਕੁੜੀ ਵਾਸਤੇ ਨਹੀਂ ਭੱਜਦੇ ਹੈਗੇ। ਹਾਂਜੀ ਵੀਰੇ ਆਪਾਂ ਨੂੰ ਬਸ ਉਹ ਹੁੰਦਾ ਯਾਰ ਵੀ ਮਜ਼ਾ ਆਉਂਦਾ ਭੱਜ ਕੇ। ਹੋਰ ਪਾ ਗਏ ਜੀ ਵਾਪਸ ਘਰੇ, ਤੇ ਚੈੱਕ ਕਰੋ ਪਿੱਛੇ ਧੁੱਪ ਵੀ ਨਿਕਲਣ ਲੱਗ ਗਈ। ਓਹੋ ਪੂਰੇ 5 ਕਿਲੋਮੀਟਰ ਭੱਜ ਕੇ ਆਏ। 5 ਕਿਲੋਮੀਟਰ ਹੈ ਤਾਂ ਕੁਛ ਨਹੀਂ ਵੈਸੇ, 5 ਕਿਲੋਮੀਟਰ 15 ਭੱਜਦੇ ਹੁੰਦੇ ਸੀਗੇ। ਆ ਦੇਖੋ ਜੀ ਮੱਖੀਆਂ ਤੰਗ ਕਰਦੀਆਂ ਸੀਗੀਆਂ, ਆਪਾਂ ਨਵਾਂ ਜਗਾੜ ਲਿਆਏ ਇੱਕ। ਆ ਚੈੱਕ ਕਰੋ ਜਾਲੀ। ਗੋਲ ਗੱਪੇ ਖਾਣੇ ਨੇ ਸਵੇਰੇ ਖਾਣੇ ਆ ਵੀਰੇ, ਕਦੇ ਜਵਾਬ ਨਹੀਂ ਦਿੱਤਾ ਵੀਰੇ ਖਾਣ ਦੀ ਚੀਜ਼ ਦਾ। ਸਭ ਤੋਂ ਔਖਾ ਕੰਮ ਆ ਵੀਰੇ ਇਹਨਾਂ ਨੂੰ ਦੇਖ ਕੇ ਕੰਟਰੋਲ ਕਰਨਾ। ਹੁਣ ਥੋੜੀ ਦੇਰ ਪਹਿਲਾਂ ਗੋਲ ਗੱਪੇ ਪਏ ਸੀਗੇ, ਹੋ ਰਿਹਾ ਸੀਗਾ ਵੀਰੇ ਫਟਾਫਟ ਵੀਡੀਓ ਬਣਾਓ, ਹੁਣ ਤਾਂ ਬਸ ਖਾਣ ਤੋਂ। ਲੋਕ ਕਹਿੰਦੇ ਵੀਡੀਓ ਬਣਾਉਣੀ ਬਹੁਤ ਸੌਖੀ ਹੈ, ਬਹੁਤ ਔਖਾ ਕੰਮ ਆ। ਵੀਡੀਓ ਬਣਾਉਣੀ ਸੌਖੀ ਨੇ, ਬਾਅਦ ਚ ਨੂੰ ਬਣਾਓ। ਚੱਲ ਆ ਦੇਖੋ ਜੀ ਸਵੇਰੇ ਫਿਰ ਸਮੋਸਾ ਰਗੜਤਾ ਇੱਕ। ਆ ਜੀ ਵੀਰੇ ਨੇ ਕਰ ਲਈ ਸਟ੍ਰੈਚਿੰਗ। ਆਪੇ ਮੈਟ ਆਪਾਂ ਲਾਵਾਂਗੇ ਸ਼ਾਮ ਨੂੰ ਆਪਣੀ ਸਟ੍ਰੈਚਿੰਗ ਹੋਈ, ਸ਼ਾਮ ਨੂੰ ਆਪਾਂ ਜਿਮ ਲਾਵਾਂਗੇ। ਸਵੇਰੇ 4:30 ਵਜੇ ਨਹੀਂ ਉੱਠ ਜਾਂਦਾ ਵੀਰੇ ਵਾਂਗੂ। ਉਹ ਦੇਖੋ ਜੀ ਅੱਜ ਤੁਹਾਨੂੰ ਫਾਈਟਰ ਜੈਟ ਦਿਖਾਤਾ। ਆ ਲੋ ਜੀ ਹੁਣ ਪ੍ਰੋਟੀਨ ਦਾ ਟਾਈਮ ਹੋ ਗਿਆ, ਹੁਣ ਕੋਲ ਕੇ ਪ੍ਰੋਟੀਨ ਪੀਵਾਂਗੇ। ਵੀਰੇ ਨੇ ਤਾਂ ਪੀ ਲਿਆ। ਆਲੋ ਜੀ ਪਈਏ। ਆਲੋ ਜੀ ਟਰੈਕਟਰ ਚੱਲਿਆ ਖੇਤ ਬਾਣ, ਇਹਨੂੰ ਪਾ ਕੇ ਹੁਣ ਚਾਚਾ ਪਾ ਕੇ ਆਊਗਾ ਖੇਤ। ਮਾਰੇ ਇੱਕ ਵਾਰੀ ਨਿਕਾ ਕਿੰਨੇ ਸੰਦ ਖੜੇ ਨੇ ਉੱਥੋਂ ਲੱਗ ਜੋ। ਇਹ ਚੈੱਕ ਕਰੋ ਇੱਥੋਂ
ਆਹ ਚੈੱਕ ਕਰੋ, ਉਹ ਦੇਖੋ ਕਿੱਥੇ ਤੱਕ ਅੱਧੇ ਉੱਧਰ ਖੜੇ ਨੇ। ਤੇ ਹੁਣ ਟ੍ਰੇਲਰ ਨੂੰ ਪ੍ਰੈਸ਼ਰ ਵਾਸ਼ ਨਾਲ ਧੋਵਾਂਗੇ। ਅੱਧੇ ਦਾ ਇਹ ਨਹੀਂ ਪਤਾ ਕਿੱਥੇ ਕਿੱਥੇ ਖੜੇ ਨੇ। ਆਹ ਦੇਖੋ ਜਿਵੇਂ ਇਹ ਹੋ ਗਿਆ ਸਾਰੇ ਕਟਰ ਵਗੈਰਾ ਸਭ ਕੁਝ, ਮਤਲਬ ਆਪਣਾ ਘਰ ਦਾ ਸੰਦ ਬਸ ਇਹੀ ਸੰਦਾਂ ਨਾਲ ਈਜ਼ੀ ਹੋ ਜਾਂਦੀ ਆ ਫਾਰਮਿੰਗ। ਹੋਰ ਜ਼ਿਆਦਾ ਵਿਦਾਊਟ ਇਹ ਸੰਦ ਫਿਰ ਤਾਂ ਬਹੁਤ ਮੁਸ਼ਕਿਲ ਕੰਮ ਆ। ਤਿਆਰ ਆ ਜੀ ਆਪਾਂ, ਜਾ ਕੇ ਮੇਰੇ ਵਾਲੀ ਵੀਡੀਓ ਬਣਾਵਾਂਗੇ, ਫਿਰ ਨਾਲ ਦੀ ਨਾਲ ਸੋ ਜਾਂਦੀ ਤਾਂ ਬਣੀ ਰਹੀ ਆ ਵਲੌਗ 'ਚ, ਤੁਹਾਨੂੰ ਸਾਰਾ ਕੁਝ ਦਿਖਦਾ ਹੀ ਆ। ਮੈਂ ਸੋ ਗਿਆ ਸੀ ਹੁੰਦੀਆਂ ਨੇ ਬਸ ਇਹ ਜਿਹੀਆਂ ਹੁੰਦੀਆਂ ਨੇ। ਆ ਚੱਕ ਲਓ ਆਪਣਾ ਇੱਕ ਫੋਨ ਆ, ਇੱਕ ਸਟੈਂਡ ਜਿਹਾ, ਬਸ ਲੈ ਕੇ ਤੁਰ ਪੈਂਦੇ ਆਪਣਾ ਕੰਮ। ਜਿਵੇਂ ਗਾਣਾ ਨਹੀਂ ਹੋਇਆ ਇੱਕ ਫੋਨ ਤੇ ਚਾਰਜਰ ਚਾਹੀਦਾ ਦੁਨੀਆ ਲਾਉਣ ਨੂੰ। ਹੋਰ ਇਹ ਵੀ ਠੀਕ ਹੈ। ਮੈਂ ਤਾਂ ਵੀਰੇ ਸੋ ਗਿਆ ਸੀਗਾ। ਵਧੀਆ ਦੇਖ ਲਈ ਪਹੁੰਚ ਗਏ ਫਾਰਮ ਤੇ। ਚਲੋ ਵੀਰੇ ਮਾਰੇ ਇੱਕ ਵਾਰੀ ਗੇੜਾ ਤੇ ਚੱਲਦੇ ਆ। ਪਾਣੀ ਦੇਖ ਲਈ ਸਭ ਤੋਂ ਪਹਿਲਾਂ ਕੰਮ ਪਾਣੀ ਦੇਖਣਾ ਆ ਕੇ। ਖਾਲੀ ਉਹ ਉਧਰ ਖੋਲ। ਹਾਂਜੀ ਵੀਰੇ ਕੋਈ ਨਾ ਖੋਲ ਦਾਂਗੇ ਹੁਣ। ਆਹ ਖੋਲ ਰੱਖਿਆ ਵੀਰੇ, ਇਹਨੂੰ ਕਰ ਦਿਓ ਬੰਦ ਮਾਰ ਕੇ। ਥੋੜਾ ਜਿਹਾ ਪਾਣੀ ਕਾਲੇ ਨੂੰ ਲੱਗਦਾ ਲੈਵਲ ਨਹੀਂ ਸੈੱਟ ਹੈਗਾ। ਉਹ ਓਵਰ ਹੋਣ ਕਰਕੇ ਉਹ ਖੋਲ ਦਿੰਦੇ ਨੇ ਵਰਕਰ ਆਪਣੇ ਵੀ ਥੱਲੇ ਦਾ ਪਾਣੀ ਗਿਰੇ, ਤਾਂ ਹੁਣ ਆਪਾਂ ਬੰਦ ਕਰ ਦਿੰਦੇ ਆ। ਬਸ ਇੰਨਾ ਕੁ ਕੰਮ ਆ। ਗਿਆਨ ਪਾਣੀ ਹੁਣ ਇਹ ਭਰ ਜੂਗਾ ਦੁਬਾਰ ਤੋਂ। ਹੁਣ ਜਿਹਨੇ ਪੀਣਾ ਹੋਇਆ ਪੀ ਲੈਣੀ ਹੈ ਹਨਾ ਵੀਰੇ। ਚਲੋ ਵੀਰੇ ਮਾਰ ਕੇ ਗੇੜਾ ਫਿਰ ਫਟਾਫਟ ਚੱਲੀਏ ਦੂਜੇ ਫਾਰਮ ਤੇ। ਆਪਾਂ ਉੱਥੇ ਚੱਲਦੇ ਆ ਜੀ, ਕੱਖਾਂ ਕੋਲੇ ਚੱਲਦੇ ਆ। ਕੱਖਾਂ ਵਾਲੀ ਦਿਖਾਉਂਦੇ ਆ ਜਿੱਥੇ ਕੱਖ ਲੱਗੇ ਜਾਂਦੇ, ਜਿੱਥੇ ਅੱਜ ਕੱਲ੍ਹ ਕੱਖ ਵੱਢ ਰਹੇ ਆਪਾਂ। ਹਾਂਜੀ ਵੀਰੇ ਇਹ ਦੇਖੋ ਇਹ ਟੈਲਰ ਮਾਰ ਰਹੇ ਵੀਰੇ। ਮੈਂ ਆ ਪਈ ਜੀ ਫੇਵਰੇਟ ਚੀਜ਼ ਫੋੜੇ। ਚਲੋ ਵੀਰੇ ਗੋਬਰ ਇਕੱਠਾ ਕਰੀਏ, ਆਜੋ। ਹਾਂਜੀ ਕਿਵੇਂ ਹੋ, ਕਿਦੋਂ ਡਰਾ ਰਹੇ ਵੀਰੇ? ਹੈਲੋ ਹੈਲੋ ਹਾਈ ਕਰੋ, ਕਿਸੀ ਕਰੋ ਇੱਕ। ਫੜੋ ਮੈਂ ਕਰਕੇ ਆਣਾ, ਦੇਖੋ ਫਟਾਫਟ ਗੋਬਰ ਇਕੱਠਾ। ਸ਼ਾਬਾਸ਼। ਹੁਣ ਤਾਂ ਮੁੰਡਾ ਟੈਲੈਂਟਡ ਆ, ਮਿਹਨਤੀ ਤਾਂ ਬਹੁਤ ਆ। ਛੇਤੀ ਛੇਤੀ ਸਬਸਕ੍ਰਾਈਬ ਕਰ ਦਿਓ। ਇਹਦੀ ਪਿੱਠ ਪਿੱਛੇ ਬੋਲ ਦੂੰਗਾ, ਸਬਸਕ੍ਰਾਈਬ ਵਾਲਾ ਬਟਨ ਦੱਬ ਦਿਓ। ਕੱਲ ਨੂੰ ਜਦ ਇਹ ਵੀਡੀਓ ਪਾਵੇ ਨੇ 100 ਤੋਂ ਉੱਤੇ ਦੇ ਸਬਸਕ੍ਰਾਈਬਰਸ ਹੋਣੇ ਚਾਹੀਦੇ ਨੇ। ਮੈਂ ਗੱਲਾਂ ਮਾਰ ਰਿਹਾ ਸੀਗਾ ਸਬਸਕ੍ਰਾਈਬਰਸ ਨਾਲ, ਤੇਰੇ ਨਾਲ। ਵਧੀਆ ਵੀਰੇ ਮਾਰ ਬਸ। ਅੱਗੇ ਅੱਗੇ ਪਤਾ ਕੀ ਕਰਾਂਗੇ ਇਹਨਾਂ ਲਈ ਵੀਰੇ, ਜਿਵੇਂ ਦੂਜੇ ਫਾਰਮ 'ਚ AI ਸਕੈਨਡ ਮਸ਼ੀਨਾਂ ਲਿਆਵਾਂਗੇ ਵੀਰੇ, ਜਿਹੜੀ ਵੀਰੇ ਸਕੈਨ ਕਰਕੇ ਦੱਸ ਦੇ ਕੋਈ ਬਿਮਾਰੀ ਹੈ ਜਾਂ ਨਹੀਂ ਹੈ, ਹੋਰ ਕੁਝ ਸਭ ਕੁਝ। ਉਹ ਇੱਕ CT ਸਕੈਨ ਵਗੈਰਾ ਉਹ ਦੂਜੀ ਲਿਆਵਾਂਗੇ, ਅਲਟਰਾਸਾਊਂਡ ਵਾਲੀ। ਹਾਂਜੀ ਵੀਰੇ ਪ੍ਰੈਗਨੈਂਸੀ ਵੀ ਦੱਸ ਦਵੇ ਵੀ ਸਕੈਨ ਕਰਕੇ ਵੀ ਮੈਂ ਪ੍ਰੈਗਨੈਂਟ ਆ ਕਿ ਨਹੀਂ ਹੈਗੇ। ਇਹਨਾਂ ਦੀ ਜਿਹੜੇ ਬਹੁਤ ਹੁਣ ਉਹ ਕਰਾਣੀ ਹੈ ਵੀਰੇ ਸੇਵਾ। ਕਰਾਂਗੇ ਹੋਰ ਚੰਗੀ ਕਰਾਂਗੇ ਵੀਰੇ। ਪੂਲ ਵਗੈਰਾ ਤਾਂ ਹੋ ਗਏ। ਕਿਵੇਂ ਉਹ ਤਰ੍ਹਾਂ ਨੀਂਦ ਚੜ ਰਹੀ ਹੈ ਸਾਨੂੰ ਤਾਂ, ਐਵੇਂ ਹੀ ਕਰ ਰਹੀ ਹੈ ਨਾ ਵੀਰੇ। ਤਾਂ ਆ ਦੇਖ ਕਿਵੇਂ ਹੁਣ ਸੌਣ ਦਾ ਟਾਈਮ ਹੋ ਗਿਆ ਇਹਨਾਂ ਸਾਰੀਆਂ ਦਾ। ਉਹ ਵੀ ਸੌਣ ਵਾਲੀ ਇਹੀ ਸੋ ਗਈ ਬਸ। ਇਹ ਇਹਨਾਂ ਦਾ ਸੋਣਾ ਹੁੰਦਾ। ਜਦੋਂ ਹੌਲੀ ਹੌਲੀ ਪੂਲ ਬਣ ਗਿਆ ਨਾ, ਫਿਰ ਤਾਂ ਪੂਲ ਦੇ ਅੰਦਰ ਹੀ ਸੋਇਆ ਕਰਨਗੀਆਂ। ਇਹ ਮੈਸਾਂ ਨੇ ਤਾਂ ਬਹੁਤ ਸੁਸਤ ਜਿਹੇ ਜਾਨਵਰ ਨੇ। ਉਹ ਚੈੱਕ ਕਰੋ ਕਿਵੇਂ ਪਾਣੀ ਪੀ ਰਹੀ ਹੈ। ਹੈਲੋ ਕਿਵੇਂ ਆ? ਹੈਲੋ ਜੀ, ਤੁਹਾਨੂੰ ਅੱਜ ਇੱਕ ਮੱਝ ਦਿਖਾਉਂਦੇ ਹਾਂ ਕਿੰਨੀ ਨਿਕੰਮੀ। ਦੇਖੋ ਕੋਲੇ ਲਿਕੜਾਂਗੇ, ਆ ਦੇਖੋ ਕਿਵੇਂ ਆਉਂਦੀ ਹੈ। ਦੇਖਿਓ ਵੀਰੇ ਕਿੰਨੀ ਨਿਕੰਮੀ ਇਹ ਜਾਣਦੀ ਹੈ ਨਾਲੇ ਵੀ ਕੌਣ ਨੇ, ਫਿਰ ਵੀ ਵੀਰੇ ਕਿਵੇਂ ਆਉਂਦੀ ਹੈ ਭੱਜੀ। ਇਹ ਹੁੰਦੀਆਂ ਦੇਖੋ ਸਭ ਮੈਸਾਂ। ਜਦੋਂ ਵੀਰੇ ਦੂਜਾ ਫਾਰਮ ਬਣ ਗਿਆ ਨਾ, ਮੈਂ ਤਾਂ ਪੂਲ ਦੇ ਅੰਦਰ ਮੈਸਾਂ ਦੇ ਉੱਤੇ ਬੈਠਿਆ ਫਿਰਿਆ ਕਰੂੰਗਾ। ਐ ਜਾ ਰਹੀਆਂ ਨੇ ਉੱਪਰ ਪਰਨਾ ਹੈ। ਚਲੋ ਜੀ ਚਲੋ। ਮੈਂ ਹੱਸਦੀ ਆ, ਕੋੜੀ ਬਣਾ ਰੱਖੀ ਵੀਰੇ, ਕੋੜੀ ਜਿਵੇਂ ਫਿਰ ਰਹੇ ਆ ਭੱਜੇ ਉੱਤੇ। ਹੈਲੋ ਵੀਰੇ ਪਿੱਛੇ ਨਾ ਚੰਗਾ ਰੇਤਾ ਘੇਰਾਂਗੇ ਲੈ ਕੇ, ਜਿਹੜਾ ਮੋਟਾ ਰੇਤਾ ਨਹੀਂ ਹੁੰਦਾ, ਜਿਹੜਾ ਮੋਟਾ ਰੇਤਾ ਹੁੰਦਾ ਵੀਰੇ ਇਹਨਾਂ ਦੇ ਪਿੱਛੇ ਉਹ ਲਿਆ ਕੇ ਘੇਰਾਂਗੇ। ਹੁਣ ਤਾਂ ਦੇਖੇ ਥੱਲੇ ਪੱਕਾ। ਨਵੇਂ ਵਾਲੇ ਫਾਰਮ ਵੀਰੇ ਫੁੱਲ ਇਹਨਾਂ ਦੀ ਵੀਰੇ ਇੰਨੀ ਛੁੱਟੀ ਹੋ ਗਈ, ਕੱਚੇ 'ਚ ਜਾਣਾ ਕੱਚੇ 'ਚ ਜਾ ਰਹੀਆਂ ਨੇ, ਪੱਕੇ 'ਚ ਪੂਲ ਦਾ ਵੀ ਰਸਤਾ ਸਾਰਾ ਦਿਨ ਖੁੱਲਿਆ ਰੱਖਿਆ ਕਰਾਂਗੇ ਵੀਰੇ। ਬਸ ਜਦੋਂ ਜੀ ਕਰ ਰਿਹਾ ਆਪਣੇ ਵਾਂਗੂ, ਜਦੋਂ ਜੀ ਕਰੇ ਜਾ ਕੇ ਪੂਲ 'ਚ ਮਾਰੀ ਛਾਲ ਨਹਾ ਲੈ। ਚਲੋ ਜੀ। ਹੋਰ ਇਹ ਤਾਂ ਵੀਰੇ ਇਹ ਜ਼ਿਆਦਾ ਕਰਾ ਕੇ ਰਾਜੇ ਤੇ ਤੁਹਾਡੇ ਕੋਲ ਆਉਂਦੀ ਹੈ ਜਦੋਂ ਵੀ ਤੁਸੀਂ ਇੱਧਰ ਆਉਂਦੇ ਹੋ। ਇੰਨੀਆਂ ਮੈਸਾਂ ਨੇ ਹਨਾ। ਇਹਨਾਂ ਦੀ ਪਛਾਣ ਕਿਵੇਂ ਹੋ ਗਈ ਵੀਰੇ? ਇਹ ਟੈਗ ਨਾਲ ਪਛਾਣ ਹੋ ਗਈ। ਜਿਵੇਂ ਇਹਦਾ 545 ਆ, ਇਹ ਜੇ ਇਹ ਟੈਗ ਜੇ ਨਾ ਹੁਣ ਵੀਰੇ ਆਪਾਂ ਨੂੰ ਤਾਂ ਨਹੀਂ ਹੁੰਦੀ ਹੈਗੀ ਪਛਾਣ ਵਾਲੀ ਹੈਗੀ ਵੀ ਕਿਹੜੀ ਕਦੋਂ ਸੋਣੀ ਆ, ਕਦੋਂ ਇਹ ਆਈ ਹੋਈ ਆ, ਕੋਈ ਰਿਕਾਰਡ ਨਹੀਂ ਰਹਿਣਾ ਹੈਗਾ। ਇਹਦਾ ਵੀਰੇ ਫਰਕ ਵੇ ਨੰਬਰ ਲਿਖ ਦਿਓ, ਨੰਬਰ ਦੇ ਨਾਲ ਸਾਰਾ ਡਾਟਾ ਲਿਖ ਦਿਓ ਮੱਝ ਦੇ ਥੱਲੇ। ਅਸੀਂ ਚੱਲੀਏ ਕੱਟੀ ਵਾਲੇ ਫਾਰਮ ਤੇ। ਹੁਣ ਬਾਏ ਬਾਏ ਚੱਲਦੇ ਆ। ਬਾਏ ਬਾਏ ਬਾਏ। ਉੱਧਰ ਜਾ ਕੇ ਆ ਰਹੇ ਅਸੀਂ, ਫੇਰ ਆਵਾਂਗੇ, ਫੇਰ ਮਿਲਾਂਗੇ ਤੁਹਾਨੂੰ। ਜਾਂਦੇ ਜਾਂਦੇ ਵੀ ਮਿਲ ਕੇ ਜਾਵਾਂਗੇ ਤੁਹਾਨੂੰ, ਠੀਕ ਆ? ਹਾਂ ਗੁੱਸਾ ਨਾ ਕਰਿਓ।
ਹਾਂਜੀ ਕਿਵੇਂ ਹੋ? ਤੁਹਾਨੂੰ ਵੀ ਜਾਂਦੇ ਜਾਂਦੇ ਮਿਲ ਕੇ ਜਾਵਾਂਗੇ। ਹਾਂ ਕਿਵੇਂ ਦੇਖ ਰਹੀ ਹੈ ਤੂੰ? ਡਰਦੀਆਂ ਨੇ ਮੇਰੇ ਤੋਂ ਸਾਰੀਆਂ, ਮੈਂ ਇਹਨਾਂ ਦਾ ਹੈਡ ਆ। ਹਾਂ ਕੀ? ਚੁੱਪ ਚੁੱਪ, ਮੂੰਹ ਬੰਦ ਕਰ, ਮੂੰਹ ਬੰਦ ਕਰ। ਚੱਲ ਬੈਠੀ ਰਹਿ ਬੈਠੀ ਰਹਿ। ਹਾਂ ਹਾਂ ਕੋਈ ਨਹੀਂ। ਓਹੋ ਖੜੀ ਹੋ ਗਏ ਸਾਰੇ, ਡਰ ਗਈ। ਆशीर्वाद बच्चे आशीर्वाद, ऐसे ही सदा सुखी रहो। की हाल चाल मित्रों, कैसे हो? आगे आ किਵੇਂ ਹੋ ਸਾਰੇ? ਹੋਰ ਠੀਕ ਹੋਣੇ? ਮੈਨੂੰ ਪਤਾ ਤੁਸੀਂ ਸਾਰੇ ਠੀਕ ਹੋ, ਮੈਂ ਦੇਖ ਰੱਖੇ ਤੁਸੀਂ ਸਾਰੇ, ਕੋਈ ਬਿਮਾਰ ਨਹੀਂ ਹੈਗੇ ਇਸ ਟਾਈਮ, ਸਾਰੇ ਸੈੱਟ ਨੇ ਵੀਰੇ। ਜਾਣ ਕੇ ਗੋਬਰ ਕਰਦੇ ਨੇ ਆਪਾਂ ਨੂੰ ਦੇਖ ਕੇ, ਇਹਨਾਂ ਨੂੰ ਵੀ ਪਤਾ ਵੇ ਆ ਕੇ ਹੁਣ ਗੋਬਰ ਕਰਨ ਲੱਗ ਜਾਓ। ਇਹ ਗੋਬਰ ਇਕੱਠਾ ਕਰਨਗੇ ਆ ਕੇ, ਕੋਈ ਨਾ ਕਰਾਂਗੇ, ਇਹੀ ਕਰਨ ਆਉਂਦੇ ਅਸੀਂ ਤਾਂ। ਇਹ ਵੀਰੇ ਕੱਟੀਆਂ ਕੁੱਟ ਖਾਣੀ ਆ, ਡੇਲੀ ਦਾ ਕੰਮ ਵੀਰੇ, ਡੇਲੀ ਦਾ। ਦੇਖਿਓ ਅੱਜ ਫੇਰ ਢੇਰ ਲਾ ਰੱਖੇ ਇੱਧਰ ਤੇ ਥੱਲੇ, ਹੁਣ ਥੱਲੇ ਖਾ ਰਹੀ ਆ। ਬਾੜੀ ਨਕੰਮੀ ਕੱਟੀ ਆ, ਬਾੜੀ ਨਕੰਮੀ ਆ। ਆ ਚੈੱਕ ਕਰੋ, ਇਹ ਨਾ ਪੱਕੇ ਤੇ ਬੈਠਣ ਕਰਕੇ ਹੋ ਰਿਹਾ ਜੋ ਕੁਛ ਹੋ ਰਿਹਾ। ਹੁਣ ਅਗਲੇ ਫਾਰਮ 'ਚ ਮੋਟਾ ਰੇਤਾ ਲਿਆਵਾਂਗੇ ਨਾ ਵੀਰੇ, ਇਹਨਾਂ ਦੀ ਤਾਂ ਵੀਰੇ ਜ਼ਿੰਦਗੀ ਨਾ ਇਹੋ ਜਿਹੀ ਬਣਾ ਦੇਣੀ ਆ 5 ਸਟਾਰ ਹੋਟਲ ਵਰਗੀ। ਗਿਰ ਗਿਆ ਸੀਗਾ ਹੈ ਵੀਰੇ, 5 ਸਟਾਰ ਹੋਟਲ ਵਰਗੀ ਜ਼ਿੰਦਗੀ ਕਰ ਦਾਂਗੇ। ਪੂਲ ਇੱਕ ਸਾਈਡ ਫਿਰ ਕੱਚਾ ਜਮਾ ਰੇਤਾ ਹੀ ਰੇਤਾ, ਬੈੱਡ ਵਾਂਗੂ ਪੂਰਾ ਐਨ ਜਮਾ ਘੈਂਟ ਕਰ ਦਾਂਗੇ ਇਹਨਾਂ ਦੀ ਜ਼ਿੰਦਗੀ ਹੁਣ ਅੱਗੇ ਅਗਲੇ ਫਾਰਮ 'ਚ। ਐਡੀ ਐਡੀ ਤਾਂ ਝੋਟੀਆਂ ਵੀ ਨਹੀਂ ਹੋਈ, ਮਾਝੇ ਹੋ ਗਈਆਂ ਹੁਣ ਇਹ ਪੂਰੀ। ਇਹ ਕਿਹੜੇ ਯੁੱਧ ਲੜੇ ਨੇ ਇੱਥੇ ਇਹਨਾਂ ਨੇ, ਕਿੱਡਾ ਟੋਆ ਕਰ ਰੱਖਿਆ ਦੇਖਿਓ। ਇਹ ਫਰਸ਼ ਤੋੜਤਾ ਉੱਤੋਂ ਨਾ, ਕਿਹੜੇ ਯੁੱਧ ਲੜਦੀਆਂ ਨੇ ਇਹ ਕਿਹੜੇ ਹਿਸਾਬ ਨਾਲ ਤੋੜਿਆ ਇਹ ਵੀ ਨਹੀਂ ਸਮਝ ਆਉਂਦੀ ਹੈਗੀ। ਇਹ ਤਾਂ ਵੀਰੇ ਥੋੜੇ ਨਾਲ ਨਾ ਟੁੱਟੇ, ਕਿਵੇਂ ਤੋੜਿਆ? ਡੇਲੀ ਨਾ ਉਹ ਨਾ ਉਸ ਦੂਜੇ ਕੀ ਹੋ ਰਿਹਾ ਵੀਰੇ ਅੱਜ? ਇਹ ਤਾਂ ਪਾਏਗਾ, ਇਹ ਤਾਂ ਵਿੱਚ ਪਾਉਗੇ ਡੇਲੀ ਕੀ ਦੁੱਧ। ਤੀਜੀ ਵਾਰ ਹੋ ਗਿਆ ਵੀਰੇ ਆ ਤਾਂ, ਇਹ ਪਤਾ ਨਹੀਂ ਕੀ ਹੋ ਰਿਹਾ, ਚੌਥੀ ਵਾਰ ਹੋ ਗਿਆ। ਹਲੇ ਤੈਨੂੰ ਕੈਮਰਾ ਫੇਸ ਕਰਨ ਦੀ ਆਦਤ ਨਹੀਂ ਹੈਗੀ ਨਾ ਵੀਰੇ। ਚਲੋ ਅੱਜ ਤਾਂ ਮੈਂ ਫੋੜਾ ਲੈ ਰਿਹਾ ਜਾ ਕੇ। ਲੈ ਜਾ। ਉਹ ਵੀਰੇ ਸਹੀ ਨਹੀਂ ਕਰਦਾ ਹੈ ਇਕੱਠਾ, ਤਾਂ ਸਾਰਾ ਇਕੱਠਾ ਕਰਕੇ ਜਾਵਾਂਗੇ। ਫੋੜਾ ਲਿਆਏ ਮੈਂ ਚੱਕ ਕੇ। ਆ ਤਾਂ ਜੀਬ ਜੀ ਕਈ ਵਾਰ ਅਟਕ ਗਈ, ਟ੍ਰੇਨਿੰਗ ਕਰ ਲਈ ਥੋੜੀ ਜੀਬ। ਆ ਤਾਂ ਜੀਬ ਦੀ ਥੋੜੀ ਜਿਹੀ ਟ੍ਰੇਨਿੰਗ ਕਰ ਲਈ ਐਂ ਕਰਕੇ। ਚਲੋ ਫੋੜਾ ਚੱਕ ਕੇ ਲਿਆਂਦੇ ਆ। ਚਲੋ ਚਲੋ ਚਲੋ, ਫੋੜਾ ਕਿੱਥੇ ਪਿਆ? ਆ ਪਿਆ ਫੋੜਾ, ਇਹ ਆ ਪਿਆ, ਇਹ ਰਿਹਾ ਫੋੜਾ। ਹੁਣ ਇਹਨੂੰ ਚੱਕ ਲਈਏ, ਚਲੋ ਫਾਰਮ ਤੇ ਮਿਲਦੇ ਆ ਸਿੱਧੇ। ਆ ਲੋ ਚੱਕ ਲਿਆ ਇਹ ਫੋੜਾ, ਹੁਣ ਇਕੱਠਾ ਕਰ ਦਾਂਗੇ ਸਾਰਾ ਗੋਬਰ, ਇਹਦੇ ਨਾਲ ਜ਼ਿਆਦਾ ਸਹੀ ਹੋਊਗਾ ਵੀਰੇ। ਜੀਭ ਸਾਫ਼ ਕਰਨਾ ਵੀਰੇ, ਕਰੋ ਜੀ ਕਰੋ। 1 ਮਿੰਟ ਲਾਵਾਂਗੇ ਵੀਰੇ ਸਾਰਾ। ਜੀਭ ਤੇ ਫਰਸ਼ ਦੋਨੋਂ ਸਾਫ਼ ਕਰੋ। ਥੋੜਾ ਛੱਡ ਦੇ, ਮੈਂ ਵੀ ਵੀਡੀਓ ਬਣਾਉਂਗਾ। ਓਏ ਹੋਏ ਡੈਮ, ਸਕਿਲਡ ਲੇਬਰਰ। ਨਿਸ਼ਾਨਾ ਚੈੱਕ ਕਰੋ। ਸ਼ਿਟ, ਉਹ ਵੀ ਦਿਖਾ ਵੀਰੇ। ਹੁਣ ਤਾਂ ਮਜ਼ਾ ਆਉਣ ਲੱਗ ਗਿਆ ਕੰਮਾਂ 'ਚ ਨਾ। ਹੋਰ ਵੀਰੇ ਡੇਲੀ ਆਉਂਦੇ ਆ, ਕਰਕੇ ਜਾਂਦੇ ਆ, ਹੋਰ ਟਾਈਮ ਪਾਸ ਹੋ ਜਾਂਦਾ ਵੀਰੇ ਵਧੀਆ। ਕੀ ਲਾਣੇ ਨੇ? ਇਹ ਵਿਚਾਰੇ ਹੀ ਦੇਖਾ। ਚੱਲ ਸਾਰੇ ਨਿਸ਼ਾਨੇ ਵੀਰੇ ਇੱਥੇ ਆਣਗੇ, ਚੈੱਕ ਕਰਿਓ ਹੁਣ। ਆ ਦੇਖ ਲਾਈਵ ਆ ਗਿਆ। ਹਾਂਜੀ ਇਹ ਅੱਧਾ ਆਇਆ, ਕੀ ਬਾਤ ਹੈ। ਇਹ ਚੱਕਿਆ, ਇਹ ਵੀ ਗਿਆ ਵੀਰੇ ਉੱਥੇ। ਓਏ ਹੋਏ ਸਕਿਲਸ, ਇਹ ਨਾਈਸ। ਹਲੇ ਹੋਰ ਬਣਾਉਣੀ ਵੀਰੇ। ਉਧਰਲੇ ਪਾਸੋਂ ਵੀ ਆਣਾ ਵੀਰੇ ਇੱਕ। ਆਣ ਦੇ ਕੀ ਬਾਤ ਹੈ। ਇਹ ਤਾਂ ਖਿੰਡਾ ਪਿਆ ਵੀਰੇ। ਜੇ ਕਿਸੇ ਨੇ ਆਪਣੇ ਵਰਕਰ ਨੂੰ ਟ੍ਰੇਨਿੰਗ ਦਿਵਾਣੀ ਹੋਈ ਤਾਂ ਇੱਥੇ ਭੇਜ ਦੇ, ਸੂਜਨ ਕੋਲ ਭੇਜ ਦਿਓ। ਦੇਖੋ ਵੀਰੇ ਹੁਣ ਰੋਂਗ ਸਾਈਡ ਤੋਂ ਆਣਾ ਦੇਖੋ ਨਿਸ਼ਾਨਾ। ਮੁੰਡਾ ਬਸ ਲੱਖ ਰੁਪਏ ਲਊਗਾ ਮਹੀਨੇ ਦੇ। ਕੀ ਬਾਤ ਹੈ। ਇਹ 39 ਨਿਸ਼ਾਨਾ ਚੱਕੋ। ਨਾਲੀ 'ਚ ਨਾ ਗੇਰਦੀ, ਨਾਲੀ ਵਾਲਾ ਵੀ ਕੱਢ। ਥੋੜਾ ਇਕੱਠਾ ਕਰਦੀ ਬਸ ਗੁੱਡ। ਕਿੰਨਾ ਇਕੱਠਾ ਕਰਦਾ ਵੀਰੇ, ਬਹੁਤ ਕੰਮ ਕਰਦਾ ਮੁੰਡਾ। ਆਹ ਨਾਲੀ 'ਚ ਨਾ ਗੋਫਾ ਜਿਹਾ ਕੀਤਾ ਹੋਇਆ, ਗੋਫਾ ਜਿਹਾ ਗਿਰਿਆ ਹੋਇਆ, ਇਹਨੂੰ ਕੱਢ ਕੇ ਦੇਖਦੇ ਵੀ ਆਪਣਾ ਕਾਮਯਾਬ ਹੈਗਾ ਵੀ ਜਾਂ ਕਿ ਨਹੀਂ ਹੈਗਾ। ਇਹ ਤਾਂ ਕਾਮਯਾਬ, ਮੈਂ ਨਹੀਂ ਕਾਮਯਾਬ ਹੈਗਾ। ਬੰਦਾ ਕਿੰਨੀ ਪਰਵਾਹ ਕਰਦਾ ਗੱਟੂਆਂ ਦੀ, ਕਹਿੰਦਾ ਲਿਬੜ ਨੂੰ ਸਾਫ਼ ਕਰ ਹੀ ਦਿੰਦੇ ਆ। ਹੋਰ ਵੀਰੇ ਇੱਕ ਬੰਦਾ ਰਹਿ ਗਿਆ ਸੀਗਾ, ਹੁਣ ਇਹਨੂੰ ਵੀ ਛੱਡ ਕੇ ਜਾਂਦੇ। ਯਾਰ ਜਿਹੜਾ ਡੇਰੀ ਫਾਰਮਿੰਗ ਦਾ ਕੰਮ ਆ ਨਾ ਆਪਣਾ, ਇਹ ਕੰਮ ਤਾਂ ਬਹੁਤ ਬੜੇ ਲੈਵਲ ਤੱਕ ਪਹੁੰਚ ਸਕਦਾ, ਬਸ ਆਪਾਂ ਇਹਨੂੰ ਪਹੁੰਚਾਉਂਦੇ ਨਹੀਂ ਹੈਗੇ। ਠੀਕ ਹੈ, ਜੇ ਤੁਸੀਂ ਸੋਚ ਲੈਣਾ ਵੀ ਤੁਸੀਂ 50 ਪਸ਼ੂਆਂ ਤੱਕ ਪਹੁੰਚ ਜਾਓਗੇ, 100 ਪਸ਼ੂਆਂ ਤੱਕ ਸੋਚ ਲਿਆ 100 ਤੱਕ ਵੀ ਪਹੁੰਚ ਜਾਓਗੇ, ਜੇ 1000 ਦਾ ਸੋਚ ਲਿਆ 1000 ਤੱਕ ਵੀ ਪਹੁੰਚ ਜਾਓਗੇ,
ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੱਡੀ ਕੁ ਬੜੀ ਸੋਚ ਰੱਖਣੀ ਹੈ, ਕਿੰਨਾ ਕੁ ਇਹਨੂੰ ਬੜਾ ਲੈ ਕੇ ਜਾਣਾ। ਹੁਣ ਯਾਰ ਦੇਖ ਲਓ, ਜੇ ਤੁਹਾਡੇ ਕੋਲ 1000 ਮੈਸਾਂ ਨੇ ਤਾਂ ਸਾਲ ਦੀਆਂ ਐਟਲੀਸਟ 300 ਕੱਟੀਆਂ ਦਾ ਨਾਲ ਰਲਣਗੀਆਂ, ਠੀਕ ਆ। ਤਾਂ ਉਹ 300 ਕਰਦੇ ਕਰਦੇ ਥੋੜ੍ਹੇ ਸਾਲਾਂ ਤੱਕ 1000 ਤੋਂ ਆਪਾਂ 10,000 ਤੱਕ ਵੀ ਆਰਾਮ ਨਾਲ ਪਹੁੰਚ ਸਕਦੇ ਹਾਂ। ਵੀ ਬਸ ਇੱਕ ਵਾਰ ਥੋੜ੍ਹਾ ਜਿਹਾ ਲੈਵਲ ਖੜਾ ਕਰ ਲਓ, 100-200 ਪਸ਼ੂ ਤੱਕ ਪਹੁੰਚ ਜਾਓ, ਫਿਰ ਦੇਖਿਓ ਗਰੋਥ ਕਿਵੇਂ ਆਟੋਮੈਟਿਕ ਹੁੰਦੀ ਹੈ ਇਹਦੀ। ਤਾਂ ਜੀ ਬਾਏ ਬਾਏ, ਚੱਲਦੇ ਆ। ਹਾਂ ਠੀਕ ਆ ਤਾਂ ਜੀ, ਠੀਕ ਆ। ਹੁਣ ਮਿਲਦੇ ਤੁਹਾਨੂੰ ਗੰਨੇ ਵਾਲੇ ਖੇਤ 'ਚ। ਆਰੋ ਜੀ ਕੈਥਲ ਜਾ ਕੇ ਆਏ ਸੀਗੇ, ਆਹ ਟਰੈਕਟਰ ਟੈਲਰ ਮਾਰ ਕੇ ਆਇਆ। ਚਲੋ ਜੀ ਚੱਲਦੇ ਆ। ਜਿੰਮ 'ਚ ਆਏ ਨੂੰ ਅੱਧਾ ਘੰਟਾ ਹੋ ਗਿਆ ਤੇ ਚੈੱਕ ਕਰੋ, ਅੱਧਾ ਘੰਟਾ ਹੋ ਗਿਆ ਬਸ ਰੀਲਾਂ ਹੀ ਦੇਖ ਰਿਹਾ, ਹੋਰ ਕੁਝ ਨਹੀਂ ਕਰਿਆ ਹੈਗਾ। ਕੀ ਬਣੂਗਾ ਯਾਰ ਆਪਣਾ, ਕੀ ਬਣੂਗਾ? ਹਾਲੇ ਵੀ ਜੀ ਨਹੀਂ ਕਰਦਾ ਹੈਗਾ ਜਿੰਮ ਲਾਉਣ ਦਾ। ਸਵੇਰੇ ਹੁਣ ਲੇਟ ਆ ਨਾ, ਬਸ ਦੌੜ ਲਾਉਣ ਜਾਂਦਾ ਮੇਰੇ ਨਾਲ। ਮੈਨੂੰ ਤਾਂ ਐਡੀਟਿੰਗ ਕਰਦੇ ਹੋਏ 12 ਵੱਜ ਜਾਂਦੇ ਨੇ। ਹੁਣ ਵੀਡੀਓ ਹੁਣ ਜਿਵੇਂ ਸ਼ਾਮ ਤੱਕ ਬਣਾ ਰਹੀ ਆ, ਹੁਣ ਐਡਿਟਿੰਗ ਕਰਦੇ ਮੈਂ ਬਹੁਤ ਡੀਪਲੀ ਕਰਦਾ ਰਹਿੰਦਾ। ਬਸ ਜਿਹਦਾ ਮੇਰੀ ਰੋਜ਼ ਵਰਗੀ ਆ, ਜਿਵੇਂ ਮਤਲਬ ਘੱਟ ਫੱਟ ਜੇ ਲਾਉਂਦੇ ਹੋਏ ਮੈਨੂੰ ਬਹੁਤ ਟਾਈਮ ਲੱਗ ਜਾਂਦਾ। ਇੱਕ ਮੇਰੇ ਫੋਨ ਦੀ ਮੈਮਰੀ ਭਰ ਜਾਂਦੀ ਹੈ ਵਾਰ-ਵਾਰ। ਪਿਛਲਾ ਵਲੋਗ ਡਿਲੀਟ ਕਰਕੇ ਫਿਰ ਅਗਲਾ ਡਾਊਨਲੋਡ ਕਰਦਾ, ਮਤਲਬ VN ਵਗੈਰਾ ਤੋਂ, ਐਪ ਤੋਂ, ਜਿਹੜਾ ਐਡੀਟਿੰਗ ਐਪ ਹੁੰਦਾ। ਚਲੋ ਲਾਏ ਲਈਏ ਹੁਣ ਜੀ, ਬਹੁਤ ਟਾਈਮ ਹੋ ਗਿਆ ਬੈਠੇ ਨੂੰ। ਚਲੋ ਕਰਦੇ ਹਾਂ ਸਟਾਰਟ। ਲਾਈਏ ਕੋਈ ਅਰਜਨ ਵੈਲੀ ਦਾ ਗਾਣਾ।